हाँ जी वीरो, सत श्री अकाल, जय भीम, जय भारत, इनकलाब जिंदाबाद, इनकलाब जिंदाबाद, मजदूर एकता जिंदाबाद। सो मैं जगदेव सिंह मान दस दिया सारे भरावान बई, पहली मैं एक वीडियो पाई सी, वो वीडियो मैं पाई सी बई पंजाब की जिहड़ी सरकार आ, पंजाब सरकार आ बई, ये जिहड़े करता धरता ने ते मानयोग मुख्यमंत्री ने बई, इन्हां ने मुख्यमंत्री साहब ने गरीब लोगों नाल वादे करे सी बई मैं 24 घंटे च ये जिहड़ियां तुहाडियां मंगां ने मैं 24 घंटे च लागू कर देनियां ने, इहने ये वादे करे सी ते 24 घंटे तुसी मैनू मुख्यमंत्री बनाओ, मैनू जिताओ। चलो उन्होंने भारी मार्जन, भारी बहुमत नाल इहनू वोटां पाईआं, उस तो बाद चोणा दे विच जित जांदे ने, सरकार बन जांदी आ। कहिंदे यार तुसी थोड़ा सबरता रखो, हैं ये तां मैं हरा पेन है जिहड़ा गड्डी च बहना है ते उत्थे जांदिआं जांदिआं मैं जिहड़े कर देणे ने थोड़े हक जी फैसले सारे। उस तो बाद फिर कहिंदा बई यार 24 दिन तो लग हजे सरकार नू सैटिंग तो कर दो, हजे सारे अधिकारियों नाल गलबात तो कर दो ना, तो फिर इस ढंग की गलबात चल पी। वह भी लंघ गए 24 हफ्ते भी लंघ गए 24, इन्हां ने जी बस इदां ही लारे लप्पे लाई जांदे ने। हुण गरीब लोग ने जिहड़े जिहड़ियां उन्हां दीआं जथेबंदियां ने मजदूरां दीआं, जिन्हां ने 10-15 साल हो गए लगातार संघर्ष कर रहे ने, ओ उन्हां दीआं मंगां की ने? एक तां नरेगा दी मंग आ भी नरेगा दे विच पैसे कदे पाउंदे ने कदे नहीं पाउंदे, दिहाड़ी लाउंदे कदे नहीं। जिहड़े मालवा बैल्ट दे विच अमीर घर अमीर लोग ने रसूखदार ने, इन्हां ने अपने घरे नौकर रखियां ने, नौकर बना के रखे हुईआं ने, पैसा सरकार दिंदी आ ते फिर अपनी मर्जी नाल उत्थे लिखदे ने, हैं कप घर दे कपड़े धोते घर दे कम करा रहे ने। ये की बई ये गलत आ, बिल्कुल गलत आ, बिल्कुल। ते हैं ये तो बिल्कुल नहीं ना होना चाहिए। अच्छा दूसरी फिर उस तो बाद इन्हां दी मंग आ भी दिहाड़ी आ जिहड़ी सरकार वल्लों 700 रुपया निर्धारित की गई है, 700 रुपया दिहाड़ी जानी सरकार ने यह तय की हुई है, तो वो जड़ा उन्होंने उस डीसी रेट जे उन्हूं उहदे ते काम नहीं किया जाता, उन्हूं लागू नहीं किया जाता। नरेगा के जिहड़े करता धरता ने उन्होंने तो गुंडेगर्दी फैलाई हुई है, जानी उत्थे पावर जिहड़ी है उन्हूं मिसयूज किया जाता। फिर उन्होंने धरने तुरने लाए, धरने हुण जिहड़े लाए हुए ने ते उह धरने मुजहरे चल रहे ने ते उत्थे उन्हां दी बात पुछण नहीं जांदा। सो फिर जदों उन्होंने इकट्ठे हो के इत्थे संगरूर इहदा कोठी दा कुंडा खड़काउण दा, कुंडा खड़काउण दा मतलब भी भाई आ तेरे वादे करे सी तू जाग, फिर ने की करिया भगवंत मान साहब ने पहली सच पहली मीटिंग उन्होंने दे के इत्थे जर्मन आ गया है जी, इत्थे जर्मनी आ गया ते उत्थे पूंजीपतियां नाल जिहड़े अपने वड्डियां आपां कह सकदे आं भी कहिंदा मैं जी BMW नाल मैं कर रहा गलबात, उत्थे फैक्ट्री लाउणी आ, करना झूठ तमान बोली जांदे ने जो इन्हें पोस्टां पाईआं। उस तो बाद फिर जिहड़ा हैगा मीटिंग नहीं कोई इन्हें दित्ती, उन्होंने प्रोग्राम बनाया भी भाई कुंडा खड़काने की कोठी का, ठीक है गल तो यही सी ना भी इहनू समझाइए दसीए भी भाई इदां क्यों करदा तू, पर इहदी अफसरशाही ने और इन्हां ने भाई उन्होंने गरीबों नू उत्थों घेर के चौं पास्यों उन्हां दे किसी दीआं लत्तां तोड़तियां, किसी का सिर पाड़ता, किसी दे जानी धीआं भैणां दीआं चुन्नियां भी पत्रकार चक्की फिरदे ने, वह देंगे ने उन्होंने भी आ लो भाई चुनिया ले लो अपनिया। एडा यानी डिक्टेटर बंदा मैं कहना भी ये निकलिया, ये बिल्कुल मैं हिचकचाट नहीं, मैनू कोई बिल्कुल मैं सही कह रहा ठीक है। और उस तो बाद इन्हें मैं ये एक मिनट पूरा दावे नाल कीता बई इसने जनरल डवैर दे वारस होण दा सबूत दिता, पर मैं थोड़ा जिहा उत्थे ये कहना चाहुंदा हां बई मैं उत्थे
ਮੈਂ ਉੱਥੇ ਇਹ ਗੱਲ ਜਿਹੜੀ ਕਹੀ ਆ ਵੀ ਜਨਰਲ ਡਵਾਇਰ ਦੇ ਵਾਰਸ ਹੋਣ ਦਾ ਸਬੂਤ ਦਿੱਤਾ ਹੈ ਔਰ ਗਰੀਬਾਂ 'ਤੇ ਲਾਠੀਚਾਰਜ ਕਰਾਇਆ ਚੌਂ ਪਾਸਿਓਂ ਘੇਰ ਕੇ ਮੈਂ ਤਾਂ ਇਤਿਹਾਸ ਹੀ ਹੁਣ ਪੜ੍ਹਿਆ ਮੈਨੂੰ ਤਾਂ ਹੁਣ ਪਤਾ ਲੱਗਿਆ ਜਦੋਂ ਤੀਜੀ ਵਾਰੀ ਆ ਹੁਣ ਉਹਨਾਂ ਨਾਲ ਮੀਟਿੰਗ ਕਰਨ ਰੱਖ ਕੇ ਆਪ ਹੀ ਲੈਟਰ ਦੇ ਤਾ ਵੀ ਮੁੱਖ ਮੰਤਰੀ ਮੀਟਿੰਗ ਕਰੇਗਾ ਜਥੇਬੰਦੀਆਂ ਵੱਲੋਂ ਤੁਸੀਂ ਆਓਗੇ ਭਾਈ ਮੈਂ ਤੁਹਾਡੇ ਮਸਲੇ ਹੱਲ ਕਰਦੇ ਹਾਂ ਮੁੱਖ ਮੰਤਰੀ ਮੀਟਿੰਗ ਕਰੇਗਾ ਆਪ ਜਾ ਕੇ ਆਂਧਰਾ ਫੜ ਗਿਆ ਆਪ ਜਾ ਕੇ ਆਂਧਰਾ ਪ੍ਰਦੇਸ਼ ਪੂੰਜੀਪਤੀ ਅਮੀਰ ਜ਼ਿਆਦੇ ਜਿਹੜੇ ਫੈਕਟਰੀਆਂ ਦੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਨਾਲ ਮੀਟਿੰਗਾਂ ਕਰਨ ਚਲੇ ਗਿਆ ਇੱਧਰ ਟਾਈਮ ਦਿੱਤਾ ਹੋਇਆ ਬਈ ਭਾਈ ਮਜ਼ਦੂਰਾਂ ਦੀਆਂ 8 ਜਥੇਬੰਦੀਆਂ ਵੱਲੋਂ ਸਾਂਝਾ ਸੰਘਰਸ਼ ਜਿਹੜਾ ਚੱਲ ਰਿਹਾ ਉਹ ਉਹਨਾਂ ਦੇ ਨਾਲ ਮੀਟਿੰਗ ਜਿਹੜਾ ਇਹ ਬੈਮ ਆਪਣੇ ਬੰਦੇ ਉੱਤਰਾਧਿਕਾਰੀ ਜਿਹੜੇ ਕਰਨ ਜਾਣੀ ਇਹੀ ਕਹਿ ਸਕਦੇ ਹਾਂ ਵੀ ਇਹਨੂੰ ਮੁਸ਼ਕ ਆਉਣ ਲੱਗ ਗਿਆ ਉਸ ਤੋਂ ਬਾਅਦ ਮੈਂ ਹੈਰਾਨ ਪਰੇਸ਼ਾਨ ਹੋਇਆ ਸਾਰੀ ਦੁਨੀਆ ਹੈਰਾਨ ਪਰੇਸ਼ਾਨ ਹੋਈ ਮੀਡੀਆ ਚੁੱਪ ਆ ਕੋਈ ਮੀਡੀਆ ਦਾ ਬੰਦਾ ਨਹੀਂ ਉਹ ਬੋਲਦਾ ਉਹ ਜਥੇਬੰਦੀਆਂ ਰੈਲਟੀ 'ਚ ਨੇ ਉਹ ਜਥੇਬੰਦੀਆਂ ਜ਼ਮੀਨੀ ਤੌਰ 'ਤੇ ਲੋਕਾਂ ਨਾਲ ਜੁੜੀਆਂ ਹੋਈਆਂ ਨੇ ਇਹਨਾਂ ਨੂੰ ਇਸ ਗੱਲ ਦਾ ਗਿਆਨ ਤਾਂ ਹੈਗਾ ਕਿਉਂਕਿ ਸੋਸ਼ਲ ਮੀਡੀਆ 'ਤੇ ਉਹ ਲੋਕ ਨੇ ਮਾਲਵਾ ਬੈਲਟ ਜਥੇ ਪਾਉਂਦੇ ਸੀ ਵੀ ਨੈੱਟ 'ਤੇ ਤਾਂ ਭਗਵੰਤ ਮਾਨ ਜਿੱਤ ਕੇ ਅੱਗੇ ਜਾਂਦਾ ਉਦੋਂ ਦੀਆਂ ਗੱਲਾਂ ਕਰਦਾ ਮੈਂ ਵੀ ਭਗਵੰਤ ਮਾਨ ਨੈੱਟ 'ਤੇ ਜਿੱਤ ਗਿਆ ਸਰਕਾਰ ਵੀ ਬਣਾਤੀ ਅੱਗੇ ਉਹ ਲੋਕ ਭੋਲੇ ਸੀ ਵਿਚਾਰੇ ਉਹ ਕਹਿੰਦੇ ਹਾਂ ਹੋ ਸਕਦਾ ਮੈਂ ਇੱਕ ਵਾਰੀ ਫੋਨ ਲਾਇਆ ਰਿਸ਼ਤੇਦਾਰੀ 'ਚ ਅਤੇ ਉਹ ਮੈਨੂੰ ਕਹਿੰਦੇ ਲੈ ਨੈੱਟ 'ਤੇ ਤਾਂ ਕਹਿੰਦੇ ਭਗਵੰਤ ਮਾਨ ਅੱਗੇ ਜਾ ਰਿਹਾ ਸਾਰਿਆਂ ਤੋਂ ਜਿੱਤ ਰਿਹਾ ਉਹ ਮੈਂ ਕਿਹਾ ਨੈੱਟ ਕਿਹਨਾਂ ਦੇ ਹੱਥਾਂ 'ਚ ਹੈ ਮੈਨੂੰ ਇਹ ਦੱਸੋ ਹੈ ਤੁਸੀਂ ਮੈਂ ਕਿਉਂਕਿ ਅਸੀਂ ਮਜ਼੍ਹਬੀ ਸਿੱਖਾਂ ਦਾ ਮੈਂ ਮੁੰਡਾ ਹਾਂ ਅਤੇ ਮਜ਼੍ਹਬੀ ਸਿੱਖਾਂ ਦੇ ਘਰਾਂ 'ਚ ਅਸੀਂ ਜੰਮੇ ਹਾਂ ਠੀਕ ਹਾਂ ਅਸੀਂ ਯੂਰਪ 'ਚ ਰਹਿੰਦੇ ਹਾਂ ਉਹ ਅਸੀਂ ਆਪਣੀ ਮਿਹਨਤ ਮੁਸ਼ੱਕਤ ਨਾਲ ਇੱਥੇ ਤੱਕ ਆਏ ਹਾਂ ਅਸੀਂ ਕਿੱਲੇ ਵੇਚ ਕੇ ਨਹੀਂ ਆਏ ਦਿਮਾਗ ਨਾਲ ਆਏ ਹਾਂ ਦਿਮਾਗ ਨਾਲ ਠੀਕ ਹੈ ਸਾਰੇ ਜਿੰਨੇ ਰੂਲਸ ਨੇ ਉਹਨਾਂ ਨੂੰ ਫੋਲੋ ਕੀਤਾ ਜਹਾਜ਼ 'ਚ ਬੈਠ ਕੇ ਆਏ ਹਾਂ 2 ਇਮੀਗ੍ਰੇਸ਼ਨਾਂ ਦੇ ਵਿੱਚੋਂ ਦੀ ਪਾਸਪੋਰਟ ਲੰਘ ਕੇ ਆਇਆ ਇਹ ਦੱਸ ਦਈਏ ਭਗਵੰਤ ਮਾਨ ਨੂੰ CM ਨੂੰ ਵੀ ਤੂੰ ਜ਼ਿਆਦਾਤਰ ਬੇਵਕੂਫ਼ ਨਾ ਬਣਾ ਆ ਤੀਜੀ ਵਾਰ ਮੀਟਿੰਗ ਕਰਕੇ ਤੂੰ ਦੌੜ ਗਿਆ ਜਾ ਕੇ ਕੀ ਹੈ ਇਹਦਾ ਨੂੰ ਆਂਧਰਾ ਪ੍ਰਦੇਸ਼ ਉੱਥੇ ਕਾਰਪੋਰੇਟ ਘਰਾਣਿਆਂ ਨਾਲ ਮੀਟਿੰਗ ਕਰਨ ਲੱਗ ਗਿਆ ਕਿ ਇੰਡਸਟਰੀ ਲਾਉਣੀ ਹੈ ਅਤੇ ਮਜ਼ਦੂਰ ਜਥੇਬੰਦੀਆਂ ਵਾਲਿਆਂ ਨੇ ਇਹਨਾਂ ਨੂੰ ਇਹਨੂੰ ਕਿਹਾ ਵੀ ਭਾਈ ਜੇ ਤੂੰ ਇੰਡਸਟਰੀ ਲਾਉਣੀ ਹੈ ਤੂੰ ਸਰਕਾਰੀ ਇੰਡਸਟਰੀ ਕਿਉਂ ਨਹੀਂ ਲਾਉਂਦਾ ਇਹਨੂੰ ਖੜ੍ਹਾ ਕਰ ਇੱਥੋਂ ਤਾਂ ਇੰਡਸਟਰੀ ਛੱਡ ਜਾ ਰਹੀ ਹੈ ਉੱਤਰ ਪ੍ਰਦੇਸ਼ 'ਚ ਉਹਨਾਂ ਨੇ ਯੋਗੀ ਨਾਲ ਮੀਟਿੰਗ ਕਰੀ ਹੈ ਪੰਜਾਬ ਦੇ ਉਦਯੋਗਪਤੀਆਂ ਨੇ ਇਹ ਫਿਰ ਚੱਕਰ ਕੀ ਹੈ ਸਾਰਾ ਇਹ ਚੱਕਰ ਹੈ ਉੱਥੇ ਉਹਨਾਂ ਨੂੰ ਨਿਉਤਾ ਦਿੱਤਾ ਜਾਊਗਾ ਸਰਕਾਰ ਦੇ ਖਜ਼ਾਨੇ 'ਚੋਂ ਪੈਸਾ ਦੇਣਗੇ ਉਹ ਪੈਸਾ ਦਾ ਜਿਹੜਾ ਫਿਰ ਇਹਨਾਂ ਨੂੰ ਉਹ ਗੁਲਦਸਤੇ 'ਚ ਲੈ ਕੇ ਆਉਣਗੇ ਵੱਡੇ ਵੱਡੇ ਸਮਝ ਆਈ ਨਾ ਉਹਦੇ ਵਿੱਚੋਂ ਫਿਰ ਪੈਸਾ ਖਾ ਲੈਣਾ 100 ਕਰੋੜ ਦੀ ਮੰਨ ਲਓ ਕੋਈ ਫੈਕਟਰੀ ਲੱਗਣੀ ਆ ਚਲੋ ਜੀ ਅਸੀਂ 20% ਦੇ ਤਾ ਉਹਨੂੰ ਪਹਿਲਾਂ 20 ਕਰੋੜ ਦੇ ਦੇਣਾ ਕਿਉਂਕਿ ਠੇਕੇਦਾਰਾਂ 'ਚ ਹੋ ਰਹੇ ਚੀਜ਼ਾਂ 'ਚ ਇੱਦਾਂ ਹੀ ਹੁੰਦੀਆਂ ਨੇ ਗੱਲਾਂ ਸਮਝਦਾਰ ਵਿਅਕਤੀਆਂ ਨੂੰ ਇਸ਼ਾਰਾ ਕਾਫੀ ਆ ਉਸ ਤੋਂ ਬਾਅਦ ਫਿਰ 20 ਕਰੋੜ ਦੇ ਤਾ ਇਹਦਾ ਮੈਂ ਕਰੋੜ ਅਜੇ ਅਰਬਾਂ 'ਚ ਵੀ ਹੋ ਸਕਦਾ ਠੀਕ ਹੈ ਜਿਹਨੂੰ ਦੇ ਤਾ ਬਾਕੀ ਬਾਅਦ ਉਹ ਥੋੜ੍ਹਾ ਬਹੁਤਾ ਲਾਉਣ ਨੂੰ ਲਿਆਉਣ ਨੂੰ ਟਾਈਮ ਲੱਗ ਜੂਗਾ ਕੁਛ ਉਹਨਾਂ ਨੇ ਖਾ ਲਿਆ ਕੁਛ ਲਾਲਾ ਜੀ ਕੋਲ ਚਲੇ ਜਾਣਾ ਫੰਡ ਇਹ ਤਾਂ ਮੈਂ ਕਹਿੰਦਾ ਰਬੜ ਦੀ ਮੋਹਰ ਬਣਿਆ ਪਿਆ ਲਾਲਾ ਇਹਨੂੰ ਨਚਾਉਂਦਾ ਫਿਰਦਾ ਕੇਜਰੀਵਾਲ ਲਾਲਾ ਜੀ ਇਹ ਨਾ ਕਰ ਮਾਲਵੇ ਦੇ ਲੋਕ ਨੇ ਠੀਕ ਹੈ ਇਹ ਮਾਲਵੇ ਦੇ ਲੋਕਾਂ ਨੇ ਜਨਰਲ ਡਵਾਇਰ ਨਹੀਂ ਛੱਡਿਆ 25 ਸਾਲ ਬਾਅਦ ਜਾ ਕੇ ਲੰਡਨ ਦੇ ਵਿੱਚ ਉਹਨਾਂ ਨੇ ਠੋਕਤਾ ਠੀਕ ਹੈ ਇਸ ਕਰਕੇ ਲਾਲਾ ਜੀ ਨੂੰ ਜਾਂ ਤਾਂ ਇਤਿਹਾਸ ਦਾ ਨਹੀਂ ਪਤਾ ਸੰਗਰੂਰ ਦਾ ਮਾਲਵਾ ਬੈਲਟ ਦਾ ਇਹਨੂੰ ਲੱਗਦਾ ਵੀ ਭਗਵੰਤ ਮਾਨ ਇੱਧਰ ਇਹ ਲੋਕ ਐਸੇ ਹੀ ਹੈ ਸਿੱਧੇ ਸਾਦੇ ਵਿਚਾਰੇ ਭੋਲੇ ਵਾਲੇ ਹੈ ਨਾ ਭੋਲੇ ਵਾਲੇ ਲੋਕ ਹੈ ਤੂੰ ਦੱਬੀ ਚੱਲ ਕੰਮ ਨੂੰ ਇਹ ਟਲ ਜਾਓ ਤੁਸੀਂ ਦੋਨੇ ਹੀ ਅਤੇ ਇਹ ਨਾ ਇਹ ਸੰਗਰੂਰ ਦੇ ਲੋਕਾਂ ਨੇ ਤਾਂ ਹੀ ਤੁਹਾਨੂੰ ਮੂਹਦੇ ਮੂੰਹ ਸਿੱਟਿਆ ਸੋ ਹੁਣ ਮੈਂ ਉਸ ਗੱਲ ਨੂੰ ਅੱਗੇ ਤੋਰਦਾ ਬਈ ਇਹ ਜਨਰਲ ਡਵਾਇਰ ਦਾ ਵਾਰਸ ਹੁਣ ਮੈਨੂੰ ਪਤਾ ਲੱਗਿਆ ਵੀ ਜਿਹੜੀ ਪੱਕਾ ਮੋਰਚਾ ਲੱਗਿਆ ਹੋਇਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਉਸ ਦਾ ਭਾਈ ਇੱਕ ਬੀਬੀ ਮਾਤਾ ਬਜ਼ੁਰਗ ਜਿਹੜੀ ਆ ਉਹ ਬੇਹੋਸ਼ ਹੋ ਗਈ ਉਹ ਬੇਹੋਸ਼ ਹੋ ਗਈ ਮਰਨ ਕਰਾਰੇ ਜਿਹੜੀ ਹੈ ਉਹਨੂੰ ਚੱਕ ਕੇ ਲੈ ਕੇ ਗਏ ਨੇ ਇੱਕ ਬਿਰਧ ਮਾਤਾ ਠੰਡ ਦੇ ਵਿੱਚ ਬੇਹੋਸ਼ ਹੋ ਗਈ ਉਹ ਸ਼ਰਮ ਖਾ ਕੁਛ ਠੀਕ ਹੈ ਨਾ ਹੁਣ ਮੈਂ ਇਹਨੂੰ ਵਜੀਦੇ ਖਾਨ ਦਾ ਤਾਂ ਬਾਹਰ ਸੌਣ ਦਾ ਅਗਲਾ ਜਿਹੜਾ ਸਰਟੀਫਿਕੇਟ ਇਹਨੂੰ ਮੈਂ ਦੇ ਰਿਹਾ ਭਗਵੰਤ ਮਾਨ ਨੂੰ ਉਸ ਵਜੀਦੇ ਖਾਨ ਨੇ ਮਾਤਾ ਗੁਜਰ ਕੌਰ ਨੂੰ ਅਤੇ ਛੋਟੇ ਬੱਚਿਆਂ ਨੂੰ ਸਰਹੰਦ ਦੇ ਉਸ ਆਪਣੇ ਮਹਿਲ 'ਚ ਬੁਰਜ 'ਚ ਜਿਹੜਾ ਲੈ ਕੇ ਗਿਆ ਉੱਥੇ ਮਾਤਾ ਨੂੰ ਸ਼ਹੀਦ ਕੀਤਾ
इन्हें अपनी कोठी के मूहरे एक मजदूर की मां जिहड़ी है, एक मजदूर मां उन्हूं जिहड़ा मारन दा तहिया कीता होया। फर्क की है दोहां च, कोई फर्क है? 300 साल बाद भी फर्क जे तुहानू कोई लगता तां मैनू दस दिओ। पर असल च कहानी की है, तुसीं सुनिया होना एक कल परसों की, मैं देख रहा इधर पिंड ने कोई पठान माजरा कोई बसी पठाना पठान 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 हुंदी है। तो इस करके जिहड़े मजहबी सिख रंगरेटे सी इन्हां ने उस समय जिहड़े पठान मुगल सी उन्हां नूं दड़ाता सी, मार मूरता सी, ते मजहबी सिख भी बहुत मरे सी, शहीद होए ने, उन्हां नूं भी मारिया, उन्हां दे बच्चे ते जिहड़ियां औरतां ने उन्हां दा नुकसान नहीं कीता। सो इह अज ठीक है, धर्म धुरम वधियां त्रा चढ़ा आए सिख बन गए, कोई किवें आ गया, कोई किवें धर्म इन्हां ने कर ले बदल गए, पर है इह जानी उन्हां पठाणा दे उन्हां मुगलां दे इह वारस ने, इह च कोई शक नहीं हैगा, क्योंकि बंदे दीआं हरकतां तों पता लगदा। ठीक है ना, ते मैं इहनूं अज जानी इह सर्टिफिकेट दे रहा बई, एक तो जनरल डवैर दे वारस होण दा इहने सबूत दित्ता सी, ओह निहत्थे लोकां दे उत्ते डांगां चलाईआं, मैं कहना अन्ने वाह रहे रब तुहानूं। ते दूसरा जिहड़ा अज जदों माता गुजर कौर जी सिर झुकदा उहनां नूं नमस्कार, उहनां नूं शहीदां नूं उहनां दी याद है, ते उहनां दी याद मनाई जा रही है। अज आपां तां बिरध लोकां नूं संभालणा, ओह बेचारी बुढ़ी मां, ओह मां जिहड़ी मजदूर मां बेचारी है, ਉਹ ਤੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਮੈਂ ਤਾਂ ਕਹਿੰਦਾ ਲੋਕਾਂ ਨੇ ਇਹਦਾ ਯਾਰ ਸਹੀ ਨਾਂ ਰੱਖਿਆ, ਜੇ ਇਹਨੂੰ ਲੋਕ ਝੰਡਾ ਅਮਲੀ ਕਹਿੰਦੇ ਨੇ ਤਾਂ ਵੀ ਸਹੀ ਹੈ, ਜੇ ਇਹਨੂੰ ਲੋਕ ਭੰਡ ਕਹਿੰਦੇ ਨੇ ਤਾਂ ਵੀ ਸਹੀ ਹੈ, ਜੇ ਉਸਤਾਦ ਮਾਨਯੋਗ ਸਰਦੂਲ ਸਿਕੰਦਰ ਸਾਹਿਬ ਨੇ ਇਹਨੂੰ ਕਿਹਾ ਸੀ, ਠੀਕ ਹੈ ਵੀ ਇਹ ਸਾਡਾ ਬਜ਼ੁਰਗ ਕੋਈ ਕਿਰਪਾ ਕਰਿਆ ਸੀ, ਉਹ ਇੱਕ ਕਮੈਂਟ ਜਿਹਾ ਕਰਦੇ ਨੇ ਇਹ ਸਟੇਜ ਦੇ ਉੱਤੇ, ਉਹ ਵੀ ਸਹੀ ਹੈ। ਔਰ ਇਹਨੇ ਅੱਜ ਵਜੀਦੇ ਖਾਨ ਦੀ ਉਹ ਜਿਹੜੀ ਆ ਵਿਰਾਸਤ ਨੂੰ ਅੱਗੇ ਤੋਰਿਆ, ਭਗਵੰਤ ਮਾਨ ਸਰਕਾਰ ਨੇ, ਇਹ ਪੰਜਾਬ ਦਾ ਮੁੱਖ ਮੰਤਰੀ ਸੀ ਉਸ ਸਮੇਂ, ਉਹ ਸੂਬਾ ਸਰਹੰਦ ਸੀ, ਸੂਬਾ ਇਹ ਪੰਜਾਬ ਦਾ, ਠੀਕ ਹੈ, ਸਰਹੰਦ ਦਾ ਸੂਬੇਦਾਰ ਸੀ ਉਹ, ਅਤੇ ਇਹ ਪੰਜਾਬ ਦਾ ਸੂਬੇਦਾਰ ਆ। ਫਰਕ ਦੋਹਾਂ 'ਚ ਕੀ ਆ ਦੱਸੋ? ਇਹ ਜਿਹੜੀ ਬਿਰਧ ਮਾਤਾ ਉਹਦੀ ਫੋਟੋ ਨਹੀਂ ਦੇਖ ਹੁੰਦੀ, ਉਹ ਬਿਰਧ ਮਾਤਾ ਉਹ 70-80 ਸਾਲ ਦੀ ਉਹ ਤੇਰੇ ਕੋਲ ਲੈਣ ਗਈ ਆ, ਹੈਂ, ਅਤੇ ਆਪਣੀ ਮਾਂ ਨੂੰ ਤੂੰ ਦੋ ਦੋ ਕੰਬਲ ਲੈ ਕੇ ਨਾਲ ਸਿਕਿਉਰਿਟੀ ਦੇਈ ਫਿਰਦਾ ਹੈ, ਬੇਸ਼ਰਮਾ ਹੈਂ, ਡੁੱਬ ਕੇ ਸ਼ਰਮ ਹੁਣ ਆਉਂਦੀ ਨਹੀਂ? ਉਦੋਂ ਤਾਂ ਕਹਿੰਦੀ ਸੀ ਤੇਰੀ ਮਾਂ ਵੀ ਮੈਂ ਜੰਮਤਾ ਤੁਹਾਡਾ ਹੀ ਆ, ਤੂੰ ਬਸ ਇਹ ਤੁਹਾਡਾ ਪੁੱਤ ਹੈ ਤੁਸੀਂ, ਅਤੇ ਫਿਰ ਜੇ ਉਹਨਾਂ ਦਾ ਹੁੰਦਾ ਜਾਂ ਬਣ ਜਾਂਦਾ ਇੱਦਾਂ, ਜੇ ਪੁੱਤ ਬਣਨ ਲੱਗਦੇ ਫਿਰ ਲੋਕ ਮਤਰੀਆਂ ਮਾਵਾਂ ਨਾਲ, ਇਹ ਤੁਹਾਨੂੰ ਪਤਾ ਹੁਣ ਸਾਰੀਆਂ ਕਹਾਣੀਆਂ ਮੈਂ ਕੀ ਦੱਸਾਂ, ਹੈਂ, ਫਿਰ ਮਾਵਾਂ ਨੂੰ ਕੌਣ ਯਾਦ ਕਰਦਾ, ਮਤਰੀਆਂ ਜੇ ਆਪਣੀਆਂ ਹੋਣ ਲੱਗ ਜਾਣ। ਇਹ ਮਾਲਵੀ ਦੀ ਕਹਾਵਤ ਆ, ਠੀਕ ਹੈ, ਮਾਂ ਮਾਂ ਹੁੰਦੀ ਆ, ਉਹ ਮਜ਼ਦੂਰ ਦੀ ਮਾਂ ਹੈ, ਠੀਕ ਹੈ, ਇਹ ਜਿਹੜੀ ਮਾਂ ਮਜ਼ਦੂਰ ਦੀ ਮਾਂ ਜਿਹੜੀ ਅੱਜ ਹਸਪਤਾਲ 'ਚ ਪਈ ਹੈ, ਮਰਨ ਕਿਨਾਰੇ ਪਈ ਹੈ, ਉਹਦੇ ਮੂੰਹ 'ਤੇ ਆਕਸੀਜਨ ਲੱਗੀ ਹੋਈ ਹੈ, ਅਤੇ ਉਹਦੇ ਕੰਬਲ ਕੁੰਬਲ ਦਿੱਤੇ ਹੋਏ ਨੇ, ਯਾਰ ਸਿਆਣਾ ਸਰੀਰ ਹੈ, ਇਹਦੀ ਕੋਠੀ ਦੇ ਮੂਹਰੇ ਅਗਰ ਉਸ ਨੂੰ ਕੁਛ ਹੋ ਗਿਆ, ਠੀਕ ਆ, ਭਗਵੰਤ ਮਾਨ ਸਿੰਘ ਸਰਕਾਰ ਅੱਧ ਵਿਚਾਲੇ ਹੀ ਤੇਰੀ ਜਿਹੜੀ ਇਹ ਜਾਊਗੀ, ਇਹ ਯਾਦ ਰੱਖੀ ਗੱਲ ਦੀ, ਇਹ ਯਾਦ ਰੱਖੀ, ਇਹ ਮਜ਼ਦੂਰ ਨੇ, ਇਹ ਪੰਜਾਬ ਦੇ ਉਹ ਲੋਕ ਨੇ, ਇਹ ਬਹਾਦਰ ਸੂਰਮੇ ਲੋਕ ਨੇ, ਇਹਨਾਂ ਨੇ ਮਿਹਨਤਾਂ ਕਰੀਆਂ ਨੇ, ਜੇ ਆਪਣੀਆਂ ਇੱਥੇ ਆਉਣ ਨਾ, ਦੋ ਦਿਨਾਂ 'ਚ ਮੋਦੀ ਸਾਹਿਬ ਨੂੰ ਇਹਨਾਂ ਨੇ ਮਨਾ ਲਿਆ ਸੀ, ਤੂੰ ਤਾਂ 2 ਦਿਨ ਕੱਟਣੇ ਨਹੀਂ, ਠੀਕ ਆ, ਬੰਦੇ ਦਾ ਪੁੱਤ ਬਣ, ਬੰਦੇ ਦਾ ਪੁੱਤ ਬਣ ਕੇ ਤੂੰ ਇਹਨਾਂ ਨਾਲ ਮੀਟਿੰਗ ਕਰਦਾ, ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਤੈਂ ਕੁਛ ਨਾ ਦੇਣਾ ਨਾ ਲੈਣਾ ਯਾਰ, ਹੱਦ ਹੋ ਗਈ, ਹੈਂ, ਕੀ ਢੀਠਪਣਾ ਫੜਿਆ ਇਹਨੇ। ਮੈਂ ਤਾਂ ਪੰਜਾਬ ਦੇ ਮਜ਼ਦੂਰਾਂ ਤੋਂ ਹੈਰਾਨ ਹਾਂ, ਤੁਸੀਂ ਯਾਰ ਜਿੰਨੇ ਵੀ ਮਜ਼ਦੂਰ ਪੰਜਾਬ ਦੇ ਜਥੇਬੰਦੀਆਂ ਸਾਰੀਆਂ, ਠੀਕ ਆ ਨਾ, ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ, ਜਾਂ ਬਹੁਜਨ ਸਮਾਜ ਮੂਲ ਨਿਵਾਸੀ ਜਿੰਨੇ ਵੀ ਸਾਡੇ ਭਰਾ ਨੇ ਅੰਬੇਡਕਰੀ ਜਥੇਬੰਦੀਆਂ ਨੇ, ਠੀਕ ਹੈ, ਉਹ ਸਾਰੀਆਂ ਇਹ ਮਜ਼ਦੂਰਾਂ ਦੇ ਜਿਹੜੀਆਂ ਅੰਦੋਲਨ ਹੈ ਇਹਦੇ ਨਾਲ ਸ਼ਾਮਿਲ ਜੁੜ ਜਾਓ, ਠੀਕ ਹੈ। ਤੋ ਇਹ ਵਜੀਦੇ ਖਾਨ ਦੇ ਵਾਰਸ ਨੂੰ ਇੱਥੋਂ ਫਿਰ ਕੀ ਕਰਨਾ ਇਹਦੇ ਨਾਲ, ਫਿਰ ਦੇਖਦੇ ਹਾਂ ਵੀ ਕਿਵੇਂ, ਫਿਰ ਇਹ ਤੋਂ ਬਾਅਦ ਬਾਬਾ ਵੀਰ ਸਿੰਘ ਆਊਗਾ ਅਤੇ ਉਹਦੇ ਵਾਰਸ ਹੋਣਗੇ, ਠੀਕ ਹੈ ਨਾ, ਫਿਰ ਸਰਹੰਦ ਕਿਵੇਂ ਫਤਿਹ ਕਰਨੀ ਹੈ, ਅਤੇ ਇਹਦੇ ਵਾਲਾ ਫਿਰ ਚੰਡੀਗੜ੍ਹ ਵਾਲਾ ਇਲਾਕਾ ਕਿਵੇਂ ਫਤਿਹ ਕਰਨਾ, ਇਹ 24 ਇਹ ਕੀ ਕਹਿੰਦਾ 24, ਠੀਕ ਹੈ ਨਾ, 24 ਘੰਟੇ ਦੇ ਵਿੱਚ ਮੈਂ ਪਾ ਕਰ ਦੂੰਗਾ, 24 ਦਿਨਾਂ 'ਚ ਕਰ ਦੂੰਗਾ, 24 ਹਫ਼ਤਿਆਂ 'ਚ ਕਰ ਦੂੰਗਾ, 24 ਮਹੀਨੇ ਤੋਂ ਹੁਣ ਕਹਿੰਦਾ। ਔਰ ਮਜ਼ਦੂਰ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਵੀ ਇਹ 24 ਜਿਹੜੀ ਹੈ
मैनू लगता भी जी ये पुट्ठी पेगी वो चाहे 2024 हो ठीक है ना। सो इस करके धन्यवाद सारे वीर का बहुत बहुत इन शर्म आनी चाहिए शर्म ठीक है। ये दोषी सदा सदा दोषी है ये धन्यवाद सारे वीर का। इनकलाब जिंदाबाद इनकलाब जिंदाबाद मजदूर एकता जिंदाबाद मजदूर एकता जिंदाबाद जय भीम जय भारत पंजाब दे मजलूमो मजदूरों एक हो जाओ पंजाब दियां सारियां मजदूर मजलूमां दियां जथेबंदियां मजदूरां दियां एक हो जाओ साडा एकता जिंदाबाद जय भीम जय भारत वाहिगुरु जी का खालसा वाहिगुरु जी की फतेह।